ਦੂਜਾ ਨਾ ਸਮਝਦਾ ਤੇ ਮੈਂ ਸਮਝਦਾ ਵੀ ਕੁਝ ਤੇ ਪ੍ਰਾਪਤੀ ਹੈ ਨਾ, ਕੋਈ ਸਮਝਿਆ ਕੋਈ ਨਹੀਂ ਸਮਝਿਆ। ਬਲਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤਾਕ ਦਿੱਤਾ, ਮੈਂ ਸਮਝਾਉਂਦਿਆਂ ਸਮਝਾਉਂਦਿਆਂ ਹਾਰ ਗਿਆ। ਮਨ ਮੂਰਖ ਅੱਜ ਹੁਣ ਨਹੀਂ ਸਮਝਦੇ ਸਿੱਖ ਦੇ ਸਿੱਖਿਆ ਦਿੰਦਿਆਂ ਦਿੰਦਿਆਂ ਸਿੱਖ ਦੇ ਹਾਰਿਓ ਨੀਤ ਨਿਤ ਹਰ ਰੋਜ਼ ਸਿੱਖਿਆ ਦਿੰਦਾ ਦਿੰਦਾ ਹਾਰ ਗਿਆ ਇਹ ਸਮਝਿਆ ਨਹੀਂ। ਸਤਿਗੁਰੂ ਨੇ ਬਾਣੀ ਵਿੱਚ ਵੀ ਆਖਿਆ, ਕਹਿਣ ਲੱਗੇ ਇੱਕ ਸੀਗੇ ਗੁਰੂ ਪੰਚਮ ਪਾਤਸ਼ਾਹ ਜੀ ਨੇ, ਇੱਕ ਦੋ ਚੋਂ ਕਿਆ ਗਏ ਗੱਲ ਵਿਚਾਰ ਵਿੱਚ ਹੋਵੇ ਤੇ ਫਿਰ ਸਵੇਰੇ ਉਸ ਨੂੰ ਛਿੜਦੇ। ਰਾਤ ਬਾਬਾ ਕਬੀਰ ਜੀ ਦੇ ਇੱਕ ਲਫ਼ਜ਼ ਸਨ ਉਲਾਂਭੇ ਤੇ, ਕਹਿਣ ਲੱਗੇ ਕਰਾਂ ਕਿ ਕਬੀਰ ਦੇਖ ਕਹਿ ਕਹਿ ਕਹੋ, ਮੈਂ ਭਲਾ ਜੋ ਕੁਝ ਦੇਖ ਰਿਹਾ ਉਹ ਤੇ ਸੱਚ ਹੈ ਨਾ, ਭਲਾ ਸੁਣੀ ਸੁਣਾਈ ਗੱਲ ਤੇ ਕੋਈ ਸੱਚ ਮੰਨੇ ਨਾ ਮੰਨੇ, ਦੇਖ ਕੇ ਅੱਖਾਂ ਨੂੰ ਤਾਂ ਸੱਚ ਮੰਨਣਾ ਚਾਹੀਦਾ। ਪਰ ਕਹਿਣ ਲੱਗੇ ਜੇ ਮੈਂ ਕੋਈ ਗੱਲ ਦੇਖ ਕੇ ਵੀ ਕਿਸੇ ਨੂੰ ਕਹਾਂ ਤੇ ਕਹਿ ਨਾ ਕੋ ਪਤੀ ਆਏ, ਸੁਣ ਕੇ ਕੋਈ ਵਿਸ਼ਵਾਸ ਹੀ ਨਹੀਂ ਕਰਦਾ ਹੈ। ਜੇ ਗੁਰੂ ਨਾਨਕ ਤੇ ਵਿਸ਼ਵਾਸ ਨਹੀਂ ਕਰਦਾ,
ਤੁਸੀਂ ਆਪੇ ਅੰਦਾਜ਼ਾ ਲਗਾ ਲਓ। ਬਲਕਿ ਮੈਂ ਤਾਂ ਹੈਰਾਨ ਹੁੰਦਾ, ਗੁਰੂ ਨਾਨਕ ਨੇ ਜਦੋਂ ਬ੍ਰਹਮਨਿਜ਼ਮ ਦੇ ਇਸ ਜਾਲ ਵਿੱਚੋਂ ਛੁਡਾਉਣ ਲਈ ਇਸ ਧਰਮ ਸਿਧਾਂਤ ਨੂੰ ਆਜ਼ਾਦ ਕੀਤਾ, ਗੁਰੂ ਨਾਨਕ ਕੋਲ ਕੋਈ ਪ੍ਰਚਾਰਕ ਨਹੀਂ ਸੀ, ਨਾ ਹੀ ਕੋਈ ਇਹੋ ਜਿਹੇ ਫੰਡ ਸਨ। ਅੱਜ ਤੇ ਅਰਬਾਂ ਦੇ ਫੰਡ ਲੈ ਕੇ ਬੈਠੇ ਹਾਂ ਅਸੀਂ। ਉਦੋਂ ਪ੍ਰਚਾਰ ਸਿਸਟਮ ਹੋਣ ਵਾਂਗੂ ਬਿਜ਼ਨਸ ਵੀ ਨਹੀਂ ਸੀ, ਪ੍ਰਚਾਰਕ ਖਰੀਦੇ ਨਹੀਂ ਸਨ ਜਾ ਸਕਦੇ, ਪ੍ਰਚਾਰਕ ਮੁਲਾਜ਼ਮ ਨਹੀਂ ਸਨ ਰੱਖੇ ਜਾ ਸਕਦੇ। ਤੇ ਫਿਰ ਆਪਣੀ ਗੱਲ ਘਰ ਘਰ ਕਿਵੇਂ ਪਹੁੰਚਾਈ ਜਾਏ? ਦੇਖੋ, ਅਸੀਂ ਲਫ਼ਜ਼ ਤਾਂ ਉਦਾਸੀਆਂ ਵਰਤਦੇ ਹਾਂ ਗੁਰੂ ਨਾਨਕ ਦੇ, ਪਰ ਜੇ ਕਦੀ ਮੈਂ ਡੀਪਲੀ ਜਾਣਾ ਤੇ ਹੈਰਾਨ ਹੁੰਦਾ, ਗੁਰੂ ਨਾਨਕ ਦੀਆਂ ਪ੍ਰਚਾਰ ਫੇਰੀਆਂ ਸਨ। ਪ੍ਰਚਾਰਕ ਵੀ ਢੂੰਡਣੇ ਹੀ ਪੈਣਗੇ, ਉਹਨੇ ਢੂੰਡ ਢੂੰਡ ਕੇ ਬਾਬਾ ਕਬੀਰ ਨੂੰ, ਬਾਬਾ ਰਵਿਦਾਸ, ਬਾਬਾ ਨਾਮਦੇਵ, ਪ੍ਰਚਾਰਕ ਵੀ ਇਕੱਠੇ ਕੀਤੇ ਤੇ ਪ੍ਰਚਾਰ ਵੀ ਆਪ ਖੁਦ ਸ਼ੁਰੂ ਕੀਤਾ। ਗੁਰਮਤਿ ਸਿਧਾਂਤ ਦਾ ਪ੍ਰਚਾਰ ਗੁਰੂ ਨਾਨਕ ਨੇ ਆਪ ਸ਼ੁਰੂ ਕੀਤਾ। ਦੁਨੀਆ ਦੇ ਹਰ ਹਿੱਸੇ ਵਿੱਚ ਗਏ, ਨੰਗੇ ਪੈਰੀਂ ਗਏ, ਪਹਾੜਾਂ ਤੇ ਪੱਥਰਾਂ ਤੇ, ਧਰਤੀ ਤੇ ਕੰਡਿਆਲੀ ਧਰਤੀ ਤੇ ਸਫ਼ਰ ਕਰਦੇ ਗਏ, ਸਿਰਫ ਪ੍ਰਚਾਰ ਕਰਨ, ਘਰ ਪਰਿਵਾਰ ਦਾ ਵੀ ਖਿਆਲ ਨਹੀਂ ਕੀਤਾ। ਬਲਕਿ ਮੈਂ ਤੇ ਕਈ ਵਾਰ ਹੈਰਾਨ ਹੁੰਦਾ, ਕਈ ਵਾਰ ਕਹਿਣਾ ਵੀ ਸ਼੍ਰੀ ਚੰਦ ਲਖਮੀ ਦਾਸ, ਉਹਨੂੰ ਅਸੀਂ ਉਲਾਮਾ ਦਿੰਦੇ ਹਾਂ ਤੇ ਗੁਰੂ ਨਾਨਕ ਨੇ ਬਾਣੀ ਵਿੱਚ ਵੀ ਦਿੱਤਾ, ਪੁੱਤਰੀ ਕੌਲ ਨਾ ਪਾਲਿਓ। ਸਾਡੀ ਹਿਸਟਰੀ ਇਤਿਹਾਸ ਲਿਖਣ ਵਾਲਿਆਂ ਨੇ ਵੀ ਇਹ ਗੱਲ ਆਖੀ ਕਿ ਗੁਰੂ ਨਾਨਕ ਦੀ ਗੱਲ ਸ਼੍ਰੀ ਚੰਦ ਨੇ ਨਹੀਂ ਮੰਨੀ। ਪਰ ਗੁਰੂ ਨਾਨਕ ਨੇ ਤਾਂ ਸਾਰਾ ਸਮਾਂ ਸਾਨੂੰ ਸੁਧਾਰ ਚ ਲਾ ਦਿੱਤਾ। ਸ਼੍ਰੀ ਚੰਦ ਲਖਮੀ ਦਾਸ ਛੋਟਿਆਂ ਛੋਟਿਆਂ ਨੂੰ ਘਰ ਛੱਡ ਗਏ, ਗੁਰੂ ਨਾਨਕ ਸਮਾਜ ਨੂੰ ਬਦਲਣਾ ਚਾਹੁੰਦਾ ਸੀ, ਆਪਣਾ ਮੈਸੇਜ, ਆਪਣਾ ਸੰਦੇਸ਼, ਆਪਣਾ ਸਿਧਾਂਤ ਘਰ ਘਰ ਪਹੁੰਚਾਉਣਾ ਚਾਹੁੰਦਾ ਸੀ, ਜਿਹੜਾ ਭਾਈ ਲਾਲੋ ਮਲਕ ਭਾਗੋ ਤੱਕ ਜਾਂਦਾ ਹੈ, ਜਿਹੜਾ ਦੇਸ਼ਾਂ ਵਿਦੇਸ਼ਾਂ ਵਿੱਚ ਬਹਿਰੀਨ ਤੱਕ ਜਾਂਦਾ ਹੈ, ਜਿਹੜਾ ਕਾਬੇ ਤੇ ਮਦੀਨੇ ਤੱਕ ਜਾਂਦਾ ਹੈ। ਕਿ ਉਹ ਗੁਰੂ ਨਾਨਕ ਜੇ ਭਲਾ ਉਹ ਸਾਰਾ ਸਮਾਂ ਸ੍ਰੀ ਚੰਦ ਨੂੰ ਦੇ ਦਿੰਦਾ, ਕੋਈ ਪਰਿਵਰਤਨ ਨਾ ਹੋਵੇ? ਗੁਰੂ ਨਾਨਕ ਦਾ ਕੁਝ ਵੀ ਆਪਣੇ ਲਈ ਨਹੀਂ ਸੀ, ਜਿਹੜਾ ਸਿਧਾਂਤ ਵੀ ਉਸਨੂੰ ਰੱਬੀ ਦਰਗਾਹੋਂ ਮਿਲ ਰਿਹਾ ਸੀ, ਉਹ ਵੀ ਉਹ ਕੇਵਲ ਆਪਣੇ ਲਈ ਨਹੀਂ ਸੀ ਰੱਖਣਾ ਚਾਹੁੰਦਾ। ਗੁਰਬਾਣੀ ਅੰਦਰ ਵੀ ਇੱਕ ਲਹਿਰ ਹੈ, ਗੁਰਦੀਨੀ ਬਸਤ ਕਬੀਰ ਕੋ, ਕਬੀਰ ਗੁਰਦੀਨੀ ਬਸਤ ਕਬੀਰ ਕੋ ਲੇਵੋ ਬਸਤ ਸਵਾਲ, ਪਰ ਕੀ ਕਬੀਰ ਨੇ ਆਪਣੇ ਕੋਲ ਰੱਖ ਲਈ? ਜਿਹੜੀ ਵਸਤੂ ਮੈਨੂੰ ਮਿਲੀ ਮੈਂ ਆਪਣੇ ਪਰਿਵਾਰ ਵਿੱਚ ਵੰਡਣਾ ਨਹੀਂ, ਕਹਿਣ ਲੱਗੇ ਕਬੀਰ ਦੇਈ ਸੰਸਾਰ ਤੋਂ, ਕਬੀਰ ਨੇ ਸੰਸਾਰ ਵਿੱਚ ਵੰਡੀ। ਪਰ ਇੱਕ ਬੜੀ ਅਜੀਬ ਘਟਨਾ ਇਹ ਵਾਪਰੀ
कि जिस संसार विच वंडी उन्हें भी सारे संसार ने नहीं ले। लगे रतन जवेहर हीरा लाल गुरकार तली दिखलाया तली ते रख के आओ ले लो। पर होया कि भागहीन मनमुख नहीं लिया हीरा रतन जवेहर माने पर भागहीन मनमुख नहीं लिया। गुरु ने तो श्री चंद नु सुधार सकता है पर उस समा सारा सानू सुधारन ते लाया। पर होया कि केवल उस जामे विच नहीं जामे बदल बदल के 200 साल ते उस तो बाद अपना सारा उस समय दा जिन्ना खजाना सी वो सारा 550 साल टोटल बन जांदे ने अज तक। इस 550 साल विच असी की वरत्या सदगुरु ने गल बाणी विच आखनी पई। कहन लगे पर दीवा कोई बाल देवे दीवा बाल देवे पर दीवे दी रोशनी का फायदा भी तो उसनू है ना जिंदी अपनी अखा ने दीवा तो रोशनी जरूर दिता है। गुरबाणी इस जग में चानन है इंदे विच कोई शक नहीं पर चानन का लाभ किनू होंगे जिंदी अखा ने कह लगे जे कोई सिमरतियां दे धार्मिक ग्रंथां दे पाठ उची उची सुनाए लाउड स्पीकर ला लो अज वांगू बस उसने सुनन दा फायदा किनू है उची उची आवाज नाल बोल के सिमरतियां दे पाठ करन दा किनू फायदा है जिंदे अपने कान खुले ने स्रोत दी शक्ति। गुरु ने आख्या कह लगे बोला जे समझाइए पढ़िए सिमरत पाठ होवे बोला कन्ना विच सुनन शक्ति ना होवे उनके कोल बैठ के सिमरतियां दे पाठ करी जाए वेद पढ़ी जाए रात की गल बार बार आ जाती। अज कहन सुनन विच कोई अंतर नहीं कहन वाले भी बड़े ने सुनन वाले भी बड़े कहन वालियां की गिनती विच भी वाधा होया है और इन्ना वाधा होया गुरु नानक नूं तां इकल्ले नूं तुरना पिया जंगलां बियाबानां दे सफर विच भला मेरी सिद्धांतिक गल किसे दे पल्ले पै जाए। पहला प्रचारक आप ही गुरु आप ही प्रचारक सिद्धांत लेके घर घर तुर पे पर अज का युग जो प्रचारकों की भी गिनती अणगिनत रूप में है तो स्रोतियों की भी कोई कमी नहीं स्रोते भी फड़े ने पर रात वाली फिर गल दोहरा दिया सारा कुछ कहना ते सुनना दोनों चीजा रस्म बन गई। असी रस्मी कह रहे हैं रस्मी सुन रहे हैं ते उनका नतीजा ये है गुरु नूं ये गल आखनी पई कहन लगे बोला जे समझाइए पढ़िए सिमरत पाठ अंधा चानन रखी है दीवे बले पचास एक नहीं दो नहीं
ਪੰਜਾਹ ਦੀਵੇ ਬਾਲ ਕੇ ਰੱਖ ਦੇਵੇ, ਰੱਖ ਦੇਈਏ ਤੇ ਰੱਖੀਏ ਉਹਦੇ ਸਾਹਮਣੇ ਜਿਹੜਾ ਅੰਧਾ ਹੋਵੇ ਉਹਨੂੰ ਕੀ ਫਾਇਦਾ। ਸਤਿਗੁਰੂ ਨੇ ਸੁਖਮਨੀ ਸਾਹਿਬ ਦਾ ਪਾਠ ਇਸ ਤੋਂ ਪਹਿਲਾਂ ਹੋਇਆ, ਉਹਦੇ ਵਿੱਚ ਵੀ ਰੱਖ ਲਾਉਂਦਾ ਕਿ ਕਹਾਂ ਕੁਝ ਅਰਥ ਬੂਝਾ ਡੋਰਾ ਡੋਰਾ ਤੋਂ ਪਾ ਦਿੰਦਾ ਬੋਲਾ ਕਹਾਂ ਕੁਝ ਅਰਥ ਬੂਝਾ ਡੋਰਾ ਨਿਸ ਕਹੀਏ ਤੋਂ ਸਮਝੇ ਹੋਰਾ। ਜੇ ਉਸ ਡੋਰੇ ਨੂੰ ਬੋਲੇ ਦੇ ਸਾਹਮਣੇ ਰਾਤ ਦੀ ਗੱਲ ਕਹੀਏ, ਨਿਸ ਕਹੀਏ ਰਾਤ ਦੀ ਗੱਲ ਕਰੀਏ, ਉਹ ਸਮਝਦਾ ਦਿਨ ਦੀ ਗੱਲ ਕਰ ਰਹੇ ਨੇ। ਨਿਸ ਕਹੀਏ ਤੋਂ ਸਮਝੇ ਹੋਰਾ ਕਹਾਂ ਵਿਸ਼ਨ ਪਦ ਗਾਵੇ ਗੁੰਗ ਯਤਨ ਕਰੇ ਤੋ ਵੀ ਸੁਰ ਭੰਗ। ਜਿਹੜਾ ਗੁੰਗਾ ਹੈ ਉਹਨੂੰ ਕੋਈ ਆਖੇ ਵਿਸ਼ਨੂੰ ਪਦ ਸੁਣਾ, ਪੜ੍ਹ ਕੇ ਸੁਣਾ, ਅਤੇ ਜੇ ਉਹ ਕੋਸ਼ਿਸ਼ ਵੀ ਕਰੇ ਤਦ ਵੀ ਨਹੀਂ ਪੜ੍ਹ ਸਕੇ ਗੁੰਗਾ। ਕਹਾਂ ਵਿਸ਼ਨ ਪਦ ਗਾਵੇ ਗੁੰਗ ਯਤਨ ਕਰੇ ਤੋ ਵੀ ਸੁਰ ਭੰਗ। ਕੋ ਪਿੰਗਲ ਪਰਬਤ ਪ੍ਰਭਾਵਨ ਨਹੀਂ ਹੋ ਤੂੰ ਉਸ ਗਵਨ। ਸਾਰੀਆਂ ਚੀਜ਼ਾਂ ਅਸੰਭਵ ਨੇ ਜੇ ਉਹਦੇ ਕੋਲ ਸਾਧਨ ਨਾ ਹੋਣ। ਗੁਰੂ ਇਹੋ ਗੱਲ ਕਰਦੇ ਨੇ, ਕਹਿੰਦੇ ਨੇ ਮੈਂ ਅੱਜ ਦੇ ਸੰਸਾਰ ਵਿੱਚ ਇੱਕ ਦੋ ਚੋਂ ਦੀ ਗੱਲ ਨਹੀਂ ਕਰਦਾ। ਦੋ ਚਾਰ ਵਿਗੜੇ ਹੁੰਦੇ ਤੇ ਮੈਨੂੰ ਇਹ ਚਾਂਸ ਹੁੰਦਾ ਤੇ ਮਨ ਅੰਦਰ ਚਾਓ ਵੀ ਹੁੰਦਾ, ਇੱਛਾ ਵੀ ਹੁੰਦੀ, ਵਿਸ਼ਵਾਸ ਵੀ ਹੁੰਦਾ ਕਿ ਚਲੋ ਕੋਈ ਨਹੀਂ ਉਹਨਾਂ ਦੋ ਚੋਂ ਨੂੰ ਸੁਧਾਰਿਆ ਜਾ ਸਕਦਾ। ਰਾਤ ਵੀ ਮੈਂ ਗੱਲ ਕੀਤੀ ਸੀ ਕਿ ਇੰਨੀ ਦੁਨੀਆ ਤੇ ਇੰਨੇ ਗੁਰਦੁਆਰੇ ਤੇ ਇੰਨੇ ਪ੍ਰਚਾਰਕ ਜਿੱਥੇ ਦਿਨ ਰਾਤ ਗੱਲਾਂ ਧਰਮ ਦੀਆਂ, ਰੱਬ ਦੀਆਂ, ਪ੍ਰਭੂ ਦੀ ਮਰਜ਼ੀ ਦੀਆਂ ਹੋ ਰਹੀਆਂ ਨੇ, ਪਰ ਕੀ ਉਹਨਾਂ ਸਾਰਿਆਂ ਵਿੱਚੋਂ ਕਦੀ ਕਿਸੇ ਇੱਕ ਦੇ ਵੀ ਨੇੜੇ ਹੋ ਕੇ ਪੁੱਛੋ ਵੀ ਤੂੰ ਝੂਠ ਬੋਲਣਾ ਛੱਡ ਦਿੱਤਾ, ਤੂੰ ਅਨਿਆਂ ਤੇ ਬੇਇਨਸਾਫੀ ਛੱਡ ਦਿੱਤੀ। ਗੁਰੂ ਨੇ ਇਹੋ ਗੱਲ ਬਾਣੀ ਵਿੱਚ ਆਖੀ ਅੱਜ ਦੇ ਸ਼ਬਦ ਵਿੱਚ ਕਹਿਣ ਲੱਗੀ। ਅੱਗੇ ਤੇ ਲੋਕ ਜਾਣਦੇ ਨਹੀਂ ਸਨ, ਨਾ ਪੜ੍ਹੇ ਲਿਖੇ ਸਨ, ਨਾ ਪ੍ਰਚਾਰਕ ਸਨ। ਜੇ ਗੁਰੂ ਨਾਨਕ ਨੇ ਇੰਨੇ ਵਰੇ ਜੰਗਲਾਂ ਵਿੱਚ ਸਫ਼ਰ ਕਰਕੇ ਬਿਤਾਏ, ਫਿਰ ਵੀ ਸਾਰੀ ਦੁਨੀਆਂ ਵਿੱਚੋਂ ਕਿੰਨੀ ਕੁ ਥਾਂ ਤੇ ਗਏ ਹੋਣਗੇ, ਕਿੰਨੇ ਕੁ ਲੋਕਾਂ ਨੂੰ ਮਿਲੇ ਹੋਣਗੇ। ਮੈਂ ਤਾਂ ਸਮਝਦਾ ਗੁਰੂ ਨਾਨਕ ਨੇ ਕੇਵਲ ਪ੍ਰਚਾਰਕਾਂ ਪ੍ਰਚਾਰਕ ਪੈਦਾ ਕੀਤੇ। ਚਲੋ ਕੋਈ ਮੇਰੇ ਨਾਲ ਤੁਰ ਪਵੇ, ਕੋਈ ਇਸ ਸਿਧਾਂਤ ਨੂੰ ਘਰ ਘਰ ਪਹੁੰਚਾ ਦੇ। ਸਮਾਂ ਐਸਾ ਸਾਧਨ ਨਹੀਂ, ਹੁਣ ਤੇ ਇੰਨੇ ਸਾਧਨ ਨੇ ਕਿ ਘਰ ਬੈਠਾ ਹੀ ਮਨੁੱਖ ਸਾਰੀਆਂ ਗੱਲਾਂ ਨੂੰ ਜਾਣ ਸਕਦਾ ਹੈ ਔਰ ਪਲ ਵਿੱਚ ਜਾਣ ਸਕਦਾ ਹੈ। ਗੁਰੂ ਨੇ ਇਹ ਗੱਲ ਆਖੀ, ਕਹਿੰਦੇ ਸਭੇ ਗੱਲਾਂ ਜਾਤੀਆਂ, ਅੱਗੇ ਤੇ ਜਾਤੀਆਂ ਨਹੀਂ ਸਨ ਜਾਣਦੇ ਨਹੀਂ ਸਨ, ਹੁਣ ਜਾਣਦੇ ਵੀ ਨੇ ਤੇ ਸੁਣਾਉਣ ਵਾਲੇ ਲੋਕ ਵੀ ਬਹੁਤ ਨੇ ਜਿਹੜੇ ਜਾਣਦੇ ਨੇ। ਪਰ ਹਾਲਤ ਕੀ ਹੈ, ਸੁਣ ਕੇ ਛੁੱਟ ਕੇ ਬਸ ਸੁਣ ਕੇ ਖਾਮੋਸ਼ ਹੋ ਜਾਂਦਾ। ਦੋ ਘੰਟੇ ਗੁਰਦੁਆਰੇ ਬੈਠਾ, ਦੋ ਘੰਟੇ ਪਾਠ ਸੁਣਿਆ, ਕਥਾ ਕੀਰਤਨ ਸੁਣਿਆ, ਦਰਵਾਜ਼ੇ ਬਾਹਰ ਨਿਕਲਿਆ, ਉਹਦੇ ਕੋਲ ਪੁੱਛੇ ਕੀ ਹੋਇਆ, ਕੋਈ ਪਤਾ ਨਹੀਂ, ਚੁੱਪ ਹੈ। ਸੁਣ ਕੇ ਚੁੱਪ ਕੀ ਜਾਣਾ, ਕਦੇ ਹੀ ਸੁਰਤ ਨਾ ਲੱਭੀਆਂ ਕੀ ਗੱਲ ਹੈ। ਉਹ ਚੀਜ਼ਾਂ ਜਿਹੜੀਆਂ ਤੂੰ ਦੋ ਘੰਟੇ ਬੈਠ ਕੇ ਸੁਣੀਆਂ ਤੇਰੀ ਸੁਰਤੀ ਵਿੱਚ ਕਿਉਂ ਨਹੀਂ ਟਿਕੀਆਂ। ਅਗਲੇ ਪਾਸੇ ਇੱਕ ਲਫ਼ਜ਼ ਕਹਿ ਰਹੇ ਦੇ ਬੁਝਾਰਤ ਸਾਰਤਾ, ਕਿਸੇ ਬੁਝਾਰਤ ਦਾ ਸਾਰ ਉਹਦਾ ਜਵਾਬ ਜੇ ਕੋਈ ਬੁਝਾ ਦੇਵੇ ਦੱਸ ਦੇਵੇ। ਇੱਕ ਲਫ਼ਜ਼ ਹੈ ਸਰ ਕਿ ਗੁਰਦੁਆਰੇ ਆਉਣ ਦਾ ਸਾਡਾ ਮਤਲਬ ਕੀ ਹੈ, ਗੁਰਦੁਆਰੇ ਹੋਏ ਸੋਝੀ ਪਾਏ ਸੀ, ਜੇ ਗੁਰਦੁਆਰੇ ਹੋ ਕੇ ਸੋਝੀ ਨਹੀਂ ਪੈਣੀ। ਸਭੇ ਗੱਲਾਂ ਜਾਤੀਆਂ ਸੁਣ ਕੇ
ਚੁੱਪ ਕੀ ਅਗਲੇ ਪਾਸੇ ਕਹਿਣ ਲੱਗੇ ਦੇ ਬੁਝਾਰਤ ਸਾਰਤਾ ਬੁਝਾਰਤ ਦੀ ਸਾਰਤਾ ਉਹਦਾ ਜਵਾਬ ਉਹਦਾ ਤੱਤ ਜੇ ਕੋਈ ਦੱਸ ਦੇਵੇ ਤੇ ਇਹ ਵੀ ਨਹੀਂ ਕਿ ਸੁਣੀ ਸੁਣਾਈ ਗੱਲ ਬਲਕਿ ਉਹੀ ਗੱਲ ਸੇ ਅੱਖੀਂ ਡਿੱਠੜਿਆ ਲੈ ਭਰਿਆ ਇਹ ਮੇਰੀ ਆਖੀ ਗਈ ਗੱਲ ਨੂੰ ਮੇਰੇ ਤੇ ਨਿਰਭਰ ਨਾ ਕਰ ਤੂੰ ਆਪ ਦੇਖ ਜੇ ਕੋਈ ਗੱਲ ਤੁਹਾਨੂੰ ਇਸ ਅਸਥਾਨ ਤੇ ਬਦਲੀ ਹੋਈ ਨਜ਼ਰ ਆਉਂਦੀ ਹੈ ਜਾਂ ਤੁਹਾਨੂੰ ਕੋਈ ਵਿਚਾਰ ਐਸੇ ਨਜ਼ਰ ਆਉਂਦੇ ਨੇ ਜਿਨ੍ਹਾਂ ਨਾਲ ਤੁਸੀਂ ਸਮਝਦੇ ਹੋ ਸਾਡੀਆਂ ਪਰੰਪਰਾ ਟੁੱਟਦੀਆਂ ਨੇ ਤਾਂ ਮੇਰੇ ਤੇ ਨਾ ਛੱਡੋ ਆਪ ਪੜ੍ਹੋ ਅੱਖਾਂ ਨਾਲ ਦੇਖ ਲਓ ਜਿਹੜੀ ਚੀਜ਼ ਮਨੁੱਖ ਸਾਰਤਾ ਨੂੰ ਜਾਣ ਵੀ ਲਏ ਤੇ ਅੱਖੀ ਦਿਖਾ ਵੀ ਦਿੱਤਾ ਜਾਏ ਲੈ ਵੀ ਦੇਖ ਲੈ ਤੇ ਦੇਖਣ ਤੋਂ ਬਾਅਦ ਵੀ ਉਹ ਨਾ ਮੰਨੇ ਤੇ ਫਿਰ ਉਹਦਾ ਇਲਾਜ ਕੀ ਹੈ ਦੇ ਬੁਝਾਰਤ ਸਾਰਤਾ ਸੇ ਅੱਖੀ ਡਿੱਠੜਿਆ ਉਹਨੇ ਅੱਖਾਂ ਨਾਲ ਵੀ ਦੇਖ ਲਿਆ ਉਹਨੂੰ ਬੁਝਾਰਤ ਦਾ ਸਾਰ ਵੀ ਪਤਾ ਲੱਗ ਗਿਆ ਹੁਣ ਤੱਕ ਮਨੁੱਖ ਦੇ ਜੀਵਨ ਜਿਹੜਾ ਸੀ ਉਹ ਕਦੀ ਅੰਦਰ ਨਿਗਾਹ ਮਾਰੋ ਬੁਝਾਰਤ ਹੀ ਬਣਿਆ ਹੋਇਆ ਸੀ ਅੱਜ ਵੀ ਜਿਹੜੇ ਸਧਾਰਨ ਲੋਕ ਨੇ ਹੈਗੇ ਉਸ ਪਰੰਪਰਾਵਾਦੀ ਵਿਚਾਰ ਦੇ ਮੁਤਾਬਕ ਆ ਕੇ ਉਹ ਸਵਾਲ ਕਰਦੇ ਕਿ ਆਖਰ ਕੀ ਫਾਇਦਾ ਹੈ ਗੁਰਦੁਆਰੇ ਜਾਣ ਦਾ ਬਾਣੀ ਰੋਜ਼ ਪੜ੍ਹਨ ਦਾ ਕੀ ਫਾਇਦਾ ਅਸੀਂ ਕਿਉਂ ਆਏ ਸਾਡਾ ਕੀ ਅਜੀਬ ਗੱਲ ਹੈ ਆਏ ਤੁਸੀਂ ਅੱਜ ਦੇ ਨਹੀਂ ਤੇ ਤੁਹਾਡੇ ਆਉਣ ਸੰਬੰਧੀ ਗ੍ਰੰਥ ਧਾਰਮਿਕ ਵਿਚਾਰਧਾਰਾ ਕੋਈ ਅੱਜ ਦੀਆਂ ਨਹੀਂ ਪੈਦਾ ਹੋਈਆਂ ਜੇ ਸਦੀਆਂ ਤੋਂ ਚੱਲ ਰਹੀ ਇਹ ਡਿਸਕਸ਼ਨ ਜਿਹੜੀ ਹੈ ਉਹ ਅਜੇ ਤੱਕ ਉਵੇਂ ਦਾ ਉਵੇਂ ਸਵਾਲ ਲਈ ਖੜਿਆ ਖੜੀ ਹੈ ਹੈਰਾਨਗੀ ਦੀ ਗੱਲ ਹੈ ਹੁਣ ਤੇ ਸਾਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਕਿਉਂ ਆਏ ਸ੍ਰੀ ਗੁਰੂ ਗ੍ਰੰਥ ਸਾਹਿਬ ਕਹੀ ਜਾ ਰਿਹਾ ਬਈ ਪ੍ਰਾਪਤ ਮਨੁੱਖ ਦੇ ਹੋਈ ਆ ਗੋਬਿੰਦ ਮਿਲ ਕੇ ਤੇਰੀ ਬਰੀਆ ਅਵਰ ਕਾਜ ਤੇਰੇ ਕਿਤੇ ਨਾ ਕੰਮ ਮਿਲ ਸਾਧ ਸੰਗਤ ਭੱਜ ਕੇਵਲ ਨਾਮ 550 ਸਾਲ ਗੁਰੂ ਨੂੰ ਵੀ ਹੋ ਗਏ ਨੇ ਦੇ ਬੁਝਾਰਤ ਸਾਰਤਾ ਸੇ ਅੱਖੀ ਡਿੱਠੜਿਆ ਉਹ ਜੋ ਕੁਝ ਕਹਿ ਰਿਹਾ ਗੁਰੂ ਨਾਨਕ ਉਹ ਕੋਈ ਛੁਪਾ ਕੇ ਜਾਂ ਖੁਆਬੀ ਨਹੀਂ ਕਹਿ ਰਿਹਾ ਉਹ ਕਹਿੰਦਾ ਵੇਖ ਲੈ ਦੁਨੀਆਂ ਅੰਦਰ ਇਹ ਬੀਤ ਲੈ ਜੋ ਕੁਝ ਗੁਰੂ ਨਾਨਕ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਖਿਆ ਭਲਾ ਉਹ ਤੂੰ ਸੰਸਾਰ ਵਿੱਚ ਦੇਖ ਸਕਣਾ ਕਿ ਨਹੀਂ ਦੇਖ ਸਕਦਾ ਤੈਨੂੰ ਪਤਾ ਲੱਗ ਜਾਏਗਾ ਗੁਰੂ ਨਾਨਕ ਨੇ ਝੂਠ ਤਾਂ ਨਹੀਂ ਆਖਿਆ ਬਹੁਤ ਦੇਰ ਹੋਈ ਗੁਰਬਾਣੀ ਦੀ ਇੱਕ ਤੁਕ ਆਈ ਸੀ ਇਸ ਲਈ ਸਤਿਗੁਰੂ ਨੇ ਆਖਿਆ ਸੀ ਦੇਖੋ ਪਸਾਰ ਨੈਣ ਸੁਣੋ ਸਾਧੂ ਕੇ ਬੈਠ ਦੋ ਚੀਜ਼ਾਂ ਇਕੱਠੀਆਂ ਕਰ ਅੱਖਾਂ ਖੋਲ੍ਹ ਕੇ ਦੇਖ ਅਤੇ ਗੁਰਬਾਣੀ ਨੂੰ ਸੁਣ ਸਾਧੂ ਦੇ ਬਹਿਣ ਗੁਰੂ ਦੇ ਕਹੇ ਹੋਏ ਬਚਨ ਉਹ ਸੁਣ ਅਤੇ ਫਿਰ ਅੱਖਾਂ ਨਾਲ ਵੇਖ ਕੇ ਜੋ ਕੁਝ ਗੁਰੂ ਨੇ ਆਖਿਆ ਉਹ ਝੂਠ ਤਾਂ ਨੇ ਦੇਖੋ ਪਸਾਰ ਨੈਣ ਸੁਣੋ ਸਾਧੂ ਕੇ ਬਹਿਣ ਗੁਰੂ ਜੀ ਦੇ ਇਕੱਠੀਆਂ ਕਰ ਪਰ ਇੱਥੇ ਗੁਰੂ ਨਾਨਕ ਆਪਣੀ ਰਚਨਾ ਤੋਂ ਇੱਕ ਵੱਡਾ ਉਲਾਂਭਾ ਦੇ ਰਹੇ ਨੇ ਕਹਿੰਦੇ ਨੇ ਮੈਂ ਦੇਖਦਾ ਕੀ ਹਾਂ ਵੀ ਸਾਰਤਾ ਜਿਹੜੀ ਸ੍ਰੇਸ਼ਟ ਗੱਲ ਹੈ ਤੱਤ ਹੈ ਜਵਾਬ ਹੈ ਬੁਝਾਰਤ ਦਾ ਜ਼ਿੰਦਗੀ ਦਾ ਉਹ ਵੀ ਗੁਰੂ ਨੇ ਦੱਸ ਦਿੱਤਾ ਹੈ ਮਨੁੱਖ ਸੁਣ ਰਿਹਾ ਤੇ ਜੋ ਕੁਝ ਉਹਨੇ ਦੱਸਿਆ ਉਹ ਦੇਖ ਵੀ ਰਿਹਾ ਹੈ ਵੀ ਸੱਚ ਹੈ ਦੇ ਬੁਝਾਰਤ ਸਾਰਤਾ ਸੇ ਅੱਖੀਂ ਡਿੱਠੜਿਆ ਪਰ ਹੋ ਕੀ ਰਿਹਾ ਹੈ ਕੋਈ ਜੇ ਮੂਰਖ ਲੋਭੀ ਆ ਮੂਲ ਨਾ ਸੁਣ ਗਿਆ ਇਹ ਮੂਰਖ ਲੋਭ ਤੇ ਲਾਲਚ ਵਿੱਚ ਮਾਇਕੀ ਪਦਾਰਥਾਂ ਪਿੱਛੇ ਦੌੜਨ ਵਾਲਾ ਗੁਰਬਾਣੀ ਗੁਰਮਤ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦਾ ਅਤੇ ਗੁਰੂ ਨੇ ਜੋ ਆਖਿਆ ਉਸ ਸੁਣੇ ਨੂੰ ਵੀ ਅਣਸੁਣਾ ਕਰ ਰਿਹਾ ਕੋਈ ਜੇ ਮੂਰਖ ਲੋਭੀ ਆ ਮੂਲ ਨਾ ਸੁਣ ਗਿਆ ਅਤੇ ਅਗਲੇ ਪਾਸੇ ਕਹਿੰਦੇ ਨੇ ਕੀ ਮੈਂ ਇਹ ਉਲਾਂਭਾ ਇੱਕ ਨੂੰ ਦਿਆਂ ਇਹ ਕਿਹੋ ਜਿਹਾ ਇੰਨੇ ਪ੍ਰਸੰਤ ਲੋਕ ਮਾੜੇ ਨੇ ਜਿਹੜੇ ਗੁਰੂ ਦੀ ਗੱਲ ਸੁਣਦੇ ਨੇ ਪਰ ਮੰਨਦੇ ਨੇ ਕਹਿਣ ਲੱਗੇ ਨੇ ਜਦੋਂ ਮੈਂ ਦੇਖਦਾ ਕੀ ਇੱਕ ਸਿਰ ਦੋ ਚਹੋ ਕਿਆ ਗੈਰੀ
ठीक है ना ਹੁੰਦੇ ਆਂਦੇ ਵੱਡੇ ਵੱਡੇ ਸਮਾਗਮ ਲੱਖਾਂ ਦੀ ਤਾਦਾਦ ਵਿੱਚ ਲੋਕ ਬੈਠੇ ਨੇ ਸੁਣ ਵੀ ਰਹੇ ਨੇ ਪਰ ਸਮਝ ਤੇ ਮਨ ਨਹੀਂ ਰਹੇ ਕਹਿਣ ਲੱਗੇ ਹੁਣ ਤੇ ਮੈਨੂੰ ਇਹ ਦਿਸਦਾ ਇੱਕ ਦੋ ਚੌਂ ਕਿਆ ਗਣੀ ਸਭ ਇੱਕਤ ਸਾਧ ਮੁੱਖੀ ਸਾਰੇ ਇੱਕੋ ਹੀ ਸਾਧ ਦੇ ਠੱਗੇ ਹੋਏ ਬੁੱਠੇ ਹੋਏ ਆਪਣਾ ਜੀਵਨ ਬਿਤਾ ਰਿਹਾ ਨੇ ਕਿਸੇ ਨੂੰ ਵੀ ਰੱਬ ਦੀ ਗੁਰੂ ਦੀ ਗੱਲ 'ਤੇ ਵਿਸ਼ਵਾਸ ਯਕੀਨ ਨਹੀਂ ਸੁਣ ਰਹੇ ਨੇ ਪਰ ਸੁਣੀ ਅਣਸੁਣੀ ਕਰ ਰਹੇ ਨੇ ਕਹਿਣ ਲੱਗੇ ਇੱਕ ਅੱਧ ਨਾਏ ਰਸੀ ਰੱਬ ਉੱਧਰ ਕਹਿੰਦੇ ਨੇ ਇੱਕ ਸੌ ਦੋ ਚੌਂ ਕਿਆ ਗਏ ਦੋ ਚਾਰ ਵੀ ਨਹੀਂ ਮਿਲਦੇ ਕਹਿਣ ਲੱਗੇ ਕੋਈ ਇੱਕ ਅੱਧ ਹੀ ਮਿਲਦਾ ਹੈ ਜਿਹੜਾ ਕਿਸੇ ਟਿਕਾਣੇ 'ਤੇ ਬੈਠਾ ਹੋਇਆ ਗੁਰੂ ਦੀ ਗੱਲ ਨੂੰ ਸੁਣ ਵੀ ਰਿਹਾ ਸਮਝ ਵੀ ਰਿਹਾ ਤੇ ਸਮਝਾ ਵੀ ਰਿਹਾ ਸਭ ਨੂੰ ਕਹਿ ਇੱਕ ਦੋ ਚੌਂ ਜਿਸਨੇ ਆਪਣਾ ਸਾਰਾ ਜੀਵਨ ਪਰਿਵਾਰ ਆਪਣੀ ਸਾਰੀ ਸੂਝ ਗਿਆਨ ਰੱਬ ਪ੍ਰਭੂ ਵੱਲੋਂ ਮਿਲਿਆ ਹੋਇਆ ਖਜ਼ਾਨਾ ਇਸ ਸੰਸਾਰ ਨੂੰ ਸੁਧਾਰਨ ਵਿੱਚ ਲਾਇਆ ਹੋਵੇ ਅਤੇ ਉਹ ਇਹ ਗੱਲ ਆਖੇ ਮੈਨੂੰ ਸੁਧਰਿਆ ਹੋਇਆ ਕੋਈ ਨਹੀਂ ਦਿਸਦਾ ਅਤੇ ਹੁਣ ਤੁਸੀਂ ਇੱਥੋਂ ਅੰਦਾਜ਼ਾ ਲਗਾਓ ਉਹ ਗਲਤੀ ਕਿਸਦੀ ਹੋਈ ਕਿਉਂ ਨਹੀਂ ਦਿਸਦਾ ਗੁਰੂ ਕਹਿੰਦੇ ਸਮਝਦਾ ਅਤੇ ਉਸ ਅਨੁਸਾਰ ਜੀਵਨ ਜਿਉਣ ਦਾ ਚਾਅ ਰੱਖਦਾ ਗਿਣਤੀ ਵਿੱਚ ਆਉਂਦੇ ਨੇ ਉਹਨਾਂ ਦੇ ਪੱਲੇ ਖੁਸ਼ੀ
ते निसंस्था पैदी अचिंता पैदी चिंता नहीं रहती। नहीं तो यो कारण है कि गुरुद्वारे बनते गुरुद्वारे जाते सत्संग करते अखंड पाठा लड़ियां चलाते हैं कि दुनिया सुखी हो गई। तब असी उन्हें बेस पासे देने लग पे थे राखी कृपा साहब कि बजाय इस गल दे कि असी रसम रस बनाइए असी कहने रसम छड़ देंगे। ये तो प्रचार हो रहा है अखंड पाठों का कोई फायदा नहीं। ये तो प्रचार हो रहा है अरदासों का कोई फायदा नहीं। ये तो प्रचार हो रहा है गुरुद्वारे जाने का कोई फायदा नहीं। पर यह प्रचार नहीं हो रहा कि अखंड पाठ का क्यों कोई फायदा नहीं, क्योंकि वह पाठी सिंह ने माया दिती पाठ कर गया घरदियों को पता नहीं किन्दे वास्ते कराया की होया। उन्हें जिमें अपनी बरकत किसी को अगे डिलीवर कर दे दी वो समझता भी मैं अरदास की तो वह सारी भगती अगे पहुँच गई खरीदी गई। खरीदो फरोखत कितने होगी बिजनेस में व्यापार में एक व्यापार बन के रह बजाय इस गल दे कि असी ये आखिए भी अखंड पाठ का क्यों फायदा ने। असी ये आखिए कि गुरुद्वारे जान का क्यों फायदा ने, वो कमी दूर हो गए। असी कहने कोई फायदा नहीं इसलिए गुरुद्वारे ना जाए। और बच्चे भी यही सोच रहे सानू उन्हों पर अजकल जी बच्चे गुरुद्वारे नहीं जाते बल्कि कई वीर परिवार ये कहते सुने गए कह लगे जे अज के हालात सिखी दे हो रहे तो जिमें कभी चर्च वेख रहे ने गुरुद्वारे भी विकण के आम लोग ये कह लग पे क्योंकि जाने वाला कोई नहीं होना। जाने वाले जो सन साढ़े तो बाद जनरेशन उन्होंने दिमागों में यह गल वट दी कोई फायदा नहीं। इसलिए एक गल समझनी वो कोई फायदा नहीं दी गल अपनाउन तो पहला यह सोचिए गुरु नानक ने यह परंपरावां ये चीज़ा ये सिद्धांत ये मर्यादा क्यों चलाई असी उन्हें संभाल ली। गुरु ने यह गल आखी अखीरली लाइन अंदर समझा दी कह लगे है कोई एक हद पर उनके कोल खुशी है वो नास्तिक नहीं हुंदा वो ऐसा नहीं कि निराश हो जाए कि भगती जा अखंड पाठ जा बाणी पढ़नी जा सहज पाठ करने इन्हां दी लोड़ ही कोई नहीं इन्हां बाणी पढ़न दा की फायदा आ की फायदा नूं बदलना है उस फायदे नूं समझना है। गुरु ने आख्या जिन्हें समझ लिया उन्हें भगत सच्चे समझते सुनते अपनाते हैं भी उनका की फायदा है उनके की खुशी के सुख है। गुरु इस गल का जवाब देते हैं Thank you.
विश्वास पैदा हो रहा है कि धर्म कुछ नहीं, बाणी पढ़न का कोई फायदा नहीं, ये सब पुजारी दे खेडा ने। जिन्होंने नहीं समझना उन्होंने ये क्यों, वो इसलिए इस पासे तुरे ने क्योंकि उन्होंने समझिया नहीं गुरबाणी की है, जीवन का हिस्सा है, उन्होंने अपनाया नहीं, धारण नहीं किया, निरा सुन सुन के ते जिवें हुणे अर्ज कीती भी सुन के मनुख आ जाता है, पता नहीं सुन के चुप किया, उनका नतीजा है वो जो सुख प्रभु दे सिमरन सिमरन सच विच धर्म विच है उन्हों प्राप्ति ना होने करके नास्तिक हो जाते हैं। तो गुरु कहते नहीं, सुख है वो ताई है कि भगत सच्चे दरसो होंगे अंध करें दिन रात, जेडे प्रभु नू पछाणदे ने, उनके गुणा नू पछाणदे ने, ते उन्हों समझन वास्ते ही गुरुद्वारे आउंदे ने, फिर उन्हों अपनाउंदे ने, ओ जा जीवन बनाउंदे ने, उन्हां दे जीवन विच आया होया सुख जेड़ा है उन्हां कोल पुछो, उत्थे है अंध करे ते निरार्थ रंग रते परमेश्वरे जन नानक। ते गुरु कहिंदा मैं ते उन्हां दे उत्ते कुर्बान जाना, जेड़ा बाणी नू धर्म नू सिद्धांत नू समझ के उन्हों अपने जीवन का हिस्सा बनाता है, तो जरा सुनी अनसुनी करके सिर्फ टाइम पास करके छड़ के एक परंपरा वांगू आया तो चला गया, कि पवन रसम वांगू आया तो चला गया, जरा यो जीवन बिताता है उनका तो इनका फर्क की है। दोनों गल्ला गुरु ने पानी में समझाइया, एक शब्द एक दो चो क्या गणी सब एक साध मुठी नाल कहने लगे, एक अद नाए रसियना काविरली जाए मुठी। ये हमेशा ही चंगयाई नेकी दे रस्ते ते बहुत है नहीं तुरंत वड्डे काफले नहीं होंगे। बाबा कबीर ने एवं नहीं आख्या जय मार्ग पंडित गाय पाछी परि वहीर एक गढ़ घाटी राम की तय चढ़ रहे हो, कबीर मैं उत्थे इकला ही सा एक अद नाए रसियना। इसलिए काफलिया की सोच रह के बाकी दे निराश ना हो कि उन्होंने की सवार लिया है, बोले वो आप सवार है, मैं मिले सुख हो जे तू मेरा हो ही रहे सब जग तेरा हो। इसलिए अपने जीवन में गुरबाणी गुरमत की रोशनी में सवारना वो ताई है कि साड़ियाँ अखा खुलियां हो गुरबाणी के चानण नू असी असैप्ट कर सकी, नहीं तो दीवा बल रहा है चानण है पर अखा असैप्ट नहीं कर रही है, साढ़े अपने विच कमी है, असी गुरबाणी नहीं समझ रहे, गुरबाणी विच कोई फर्क नहीं, वो सानू जीवन का वो रस्ता दिखा दी है जिथे अंध करे दिन रात सुख ही सुख है। सो गुरु बख्शिश करे, गुरबाणी का बख्शा होया वो सुख साड़ी चोरी पे इन शब्दों नाल की मदद आ जाएगा। फतेह बुलाओ वाहेगुरु जी का खालसा वाहेगुरु जी।